देख रहे हो लिविंग इंडिया न्यूज़। वाकई बड़े सवाल खड़े हो रहे हैं। एक्सक्लूसिव तस्वीरें तोड़े तक पहुंचा रहे हैं। ये तस्वीरें जिसका जिक्र किया जा रहा है कि सेहत विभाग वाकई अपने दावियां नु लेके इस वेले बिल्कुल सिफर साबित होया। जिस तरीके दे नाल ये औरत इत्थे नजर आ रही है, एक गरीब परिवार है, गरीब परिवार जिहड़ा इस वेले गुहार लगा रहा है क्योंकि ये औरत गर्भवती है। इसका इलाज नहीं किया गया तो इसका इलाज ना करन दा कारण हस्पताल ने साफ तौर पर दसिया कि इन्हां दे कोल कोई डॉक्टर मौजूद नहीं है। गल जलालाबाद के सिविल हस्पताल की कर रहे हैं। सिविल हस्पताल जो कि गरीबों के लिए बनया होया ते गरीबों का इलाज करन दे लिए, पर जो अजिही हालत गर्भवती औरत जिस मौके इस औरत नूं हर एक डॉक्टर ते घटो घट एक नर्स की जरूरत जरूर पैंदी है, पर उस वेले यह औरत जिहड़ी है वह इत्थे तड़फती रही, पर हस्पताल प्रशासन ने इन्हां दी सार नहीं लई। जलालाबाद सिविल हस्पताल के बाहर तो एक वीडियो वायरल हो रही है। इस वीडियो दे विच गर्भवती औरत दर्दां दे नाल तड़फ रही है, पर हस्पताल प्रशासन कोल कोई डॉक्टर नहीं। हद तो उदों हो गई जदों इस गरीब परिवार की तड़फदी इस औरत दे लई एंबूलेंस का इंतजाम भी नहीं किया गया। तो एक पासे ये औरत तड़फ रही है तो मौके पर मौजूद इस शख्स के वालों इस औरत का दर्द भी बयान किया जा रहा है। एक बार सुन दे की कुछ कह रहे शख्स। पूरा घंटा हो गया इस लड़की नूं दर्दां दे नाल तड़फ रही है के उन्हां दे कोई कण ते जू नहीं सरकी। किसी ने भी इस लड़की नूं ना किसी नर्स ने पूछा ना किसी डॉक्टर ने पूछा। साढ़े पूरा घंटा हो गया इस लड़की नूं दर्दां दे नाल तड़फ रही है के उन्हां दे कोई कण ते जू नहीं सरकी। किसी ने भी इस लड़की नूं ना किसी नर्स ने पूछा ना किसी डॉक्टर ने पूछा। साढ़े पूरा घंटा हो गया इस लड़की नूं दर्दां दे नाल तड़फ रही है के उन्हां दे कोई कण ते जू नहीं सरकी। किसी ने भी इस लड़की नूं ना किसी नर्स ने पूछा ना। साफ तौर पर यह शख्स जिहड़ा इस मौके दर्द बयान कर रहा है कि किसी डॉक्टर ने ना ही किसी नर्स ने इस गर्भवती औरत को पूछा। वाकई बड़े सवाल जड़े ने खड़े होंगे ने कि पंजाब दे विच जच्चा बच्चा भी नहीं है सुरक्षित। हस्पतालों दे विच डॉक्टरों की गिनती पूरी है। सवाल जड़े सारे ने एक खड़े होंगे ने सेहत विभाग के। हस्पताल दे विच दर्द दे नाल तड़फदी औरत ते सिविल हस्पताल जलालाबाद सवालों के घेरे में है, जिथे कि प्रशासन हस्पताल प्रशासन ज डॉक्टर ज सेहत सहूलत के ना भी कोई चीज़ नहीं। इस खास खबर से सा पत्रकार जुड़े ने अरविंदर पाल तनेजा जलालाबाद तो। जी अरविंदर की कुछ कहेंगे फिलहाल जिहड़ियां तस्वीर ने वो वाकई बड़ा दर्द के नाल ही बड़े सवाल भी खड़े कर रही ने सेहत विभाग के। बिल्कुल जेकर गल की जाए तस्वीर जी अपने आप के शर्मनाक तस्वीर ने एक पासे जिथे असी सरकार दे वल्लों मिशन चलाए जाते हैं करोड़ों रुपए खर्चा किया जाता है सेहत दे उत्ते उत्थे ही इहोजी तस्वीर सामने आना कि ना कि जी है शर्मसार करने वाली है। तुसी मेरे पिछे देख सकते हो ये उही जगह जिस जगह पर कल यही वीडियो जी वायरल हुई सी। यह औरत जी है ये प्रैगनेंट औरत जिसनों की लेबर पेन्स जिहड़ियां चल रही सन अते ओह दर्द दे नाल जिहड़ी तड़फदी हुई इस जगह ते पई सी और इलाज जिहड़ा है उहदा सिविल होस्पिटल जलालाबाद दे विचों नहीं हो रहा सी अते उसनों जिहड़ा की है इत्थों रैफर किया गया सी। जेकर सिविल होस्पिटल की गल की जाए तो सिविल होस्पिटल पिछली सरकार दे विच जिहड़ा की है 45 करोड़ रुपए की लागत दे नाल तैयार होया सी अते उस तों बाद जेकर गल की जाए पिछले 2.5 साल दौरान जिहड़ा कि इत्थे सिविल होस्पिटल दे विच डॉक्टरां दी जिहड़ी है वह कमी है और कमी डॉक्टरों की कमी के चलते इतने कई बार धरने प्रदर्शन मुजहरे भी हुए डॉक्टर आए भी पर जेकर इतने जो डॉक्टर जोड़े वो अवेलेबल नहीं है जिन्हों की वजह करके जो पेशेंट है वो इतने खज्जल खुआर होंगे हुए दिखाई देते हैं जिंदिया की तस्वीर। जानना चाहवागे इस वीडियो बारे जो उस नजर आ रही है औरत उसका सब तो पहला जानना चाहवागे उसके की हाल ने इस समय इसकी गल करिए क्योंकि उस वेले की गल करिए तो काफ़ी ज़्यादा दर्द महसूस कर रही थी पर किसी ने उसकी सार नहीं ली।
ਜੀ ਜੇਕਰ ਗੱਲ ਕੀਤੀ ਜਾਵੇ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਔਰਤ ਦੀ ਤਾਂ ਇਸ ਟਾਈਮ ਜਿਹੜਾ ਕਿ ਉਸ ਔਰਤ ਦੀ ਜਿਹੜੀ ਡਿਲੀਵਰੀ ਹੋ ਚੁੱਕੀ ਹੈ, ਜੱਚਾ ਬੱਚਾ ਜਿਹੜਾ ਉਹ ਦੋਵੇਂ ਜਿਹੜੇ ਸੁਰੱਖਿਅਤ ਹਨ, ਜਿਹੜੀ ਡਿਲੀਵਰੀ ਆ ਉਹ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਹੋਈ ਹੈ, ਨਾ ਕਿ ਸਰਕਾਰੀ ਹੋਸਪਿਟਲ ਦੇ ਵਿੱਚ, ਅਤੇ ਜਿਹੜੇ ਦਾਅਵੇ ਜਿਹੜੇ ਸਰਕਾਰ ਦੇ ਵੱਲੋਂ ਕੀਤੇ ਜਾਂਦੇ ਆ ਉਹ ਦਾਅਵੇ ਕਿਤੇ ਨਾ ਕਿਤੇ ਜਿਹੜੇ ਆ ਉਹ ਖੋਖਲੇ ਹੁੰਦੇ ਹੋਏ ਦਿਖਾਈ ਦੇ ਰਹੇ ਹਨ, ਸਿਰਫ ਕਾਗਜ਼ੀ ਦਾਅਵੇ ਹੀ ਸਿਮਟ ਕੇ ਰਹਿ ਗਏ ਹਨ। ਜਲਾਲਾਬਾਦ ਸਿਵਲ ਹੋਸਪਿਟਲ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ, ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੋਸਪਿਟਲ ਦੇ ਵਿੱਚ ਜਿਹੜਾ ਕੀ ਹੈ ਇੱਥੇ ਐਂਬੂਲੈਂਸ ਵੀ ਜਿਹੜੀ ਹੈ ਮੌਕੇ 'ਤੇ ਮੌਜੂਦ ਹੈ, ਇੱਥੇ ਖੜ੍ਹੀ ਹੈ। ਕੱਲ੍ਹ ਵੀ ਇਹ ਐਂਬੂਲੈਂਸ ਇੱਥੇ ਮੌਜੂਦ ਸੀ, ਲੇਕਿਨ ਜਿਹੜਾ ਕਿ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਕਿ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਐਂਬੂਲੈਂਸ ਵੀ ਜਿਹੜੀ ਹੈ ਉਹ ਮੁਹੱਈਆ ਨਹੀਂ ਕਰਵਾਈ ਗਈ। ਜੇਕਰ ਗੱਲ ਕੀਤੀ ਜਾਵੇ ਤੁਹਾਨੂੰ ਮੈਂ ਦਿਖਾ ਐਮਰਜੈਂਸੀ ਵਾਰਡ ਜਿਹੜੀ ਹੈ ਉਹ ਬੇਸ਼ੱਕ ਦੀ ਐਮਰਜੈਂਸੀ ਹਜੇ ਤੱਕ ਜਿਹੜੀ ਖੁੱਲ੍ਹੀ ਹੋਈ ਹੈ, ਲੇਕਿਨ ਜੇਕਰ ਦੂਸਰੇ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਤਾਲਾ ਜਿਹੜਾ ਹੈ ਉਹ ਲੱਗਾ ਹੋਇਆ ਦਿਖਾਈ ਦੇ ਰਿਹਾ। ਇਹ ਜਿਹੜਾ ਰਿਸੈਪਸ਼ਨ ਕੰਪਲੈਕਸ ਹੈ ਇਹਦੇ ਵਿੱਚ ਜਿਹੜਾ ਕਿ ਤਾਲਾ ਲੱਗਾ ਹੋਇਆ, ਅਤੇ ਜੇਕਰ ਗੱਲ ਕੀਤੀ ਜਾਵੇ ਅੱਜ ਛੁੱਟੀ ਹੈ, ਛੁੱਟੀ ਦੇ ਚੱਲਦਿਆਂ ਵੀ ਜਿਹੜਾ ਕਿ ਇੱਥੇ ਅੱਜ ਤਾਲਾ ਲੱਗਿਆ ਹੋਇਆ ਸਾਨੂੰ ਦਿਖਾਈ ਦੇ ਰਿਹਾ। ਕੁਝ ਲੋਕ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਹੋਗੇ? ਮੈਡਮ ਇੱਦਾਂ ਕਿ ਉਹ ਬੱਚਾ ਉਲਟਾ ਪੁੱਠਾ ਸੀਗਾ, ਡਾਕਟਰ ਸਾਹਿਬ ਨੇ ਦੇਖਿਆ ਸੀ, ਲੇਡ ਸਟਾਫ ਨਰਸ ਨੇ ਦੇਖਿਆ ਸੀਗਾ ਜੀ, ਉਹ ਦੇਖਣ ਉਹਨਾਂ ਨੇ ਪੇਸ਼ੈਂਟ ਰੈਫਰ ਕੀਤਾ ਸੀ ਫਰੀਦਕੋਟ, ਜਿੱਥੇ ਅਸੀਂ ਰੈਫਰ ਕਰੀ ਤੇ 108 ਐਂਬੂਲੈਂਸ 'ਚ, ਤੇ ਉਹ ਪੇਸ਼ੈਂਟ ਜਿੱਦਾਂ ਮੈਨੂੰ ਪਤਾ ਲੱਗਾ ਹੈਗਾ ਵੀ ਉਹ ਇੰਸਿਸਟ ਕਰ ਰਹੇ ਸੀ ਕਿ ਅਸੀਂ ਜਾਣਾ ਹੈਗਾ ਮੁਕਤਸਰ ਜੀ, ਜਿੱਥੇ ਕਿ ਉਹ ਪ੍ਰਾਈਵੇਟ ਹੋਸਪਿਟਲ 108 ਐਂਬੂਲੈਂਸ ਲੈ ਕੇ ਜਾ ਨਹੀਂ ਸਕਦੀ, ਤੇ ਇਸ ਬਾਰੇ ਮੈਂ ਐਗਜੈਕਟਲੀ 108 ਦਾ ਬਿਆਨ ਲੈ ਕੇ ਉਹਨਾਂ ਕੋਲ ਪਤਾ ਕਰਕੇ ਇਨਕੁਆਇਰੀ ਕਰਕੇ ਪਤਾ ਦੱਸ ਸਕਦੇ ਕਿ ਐਗਜੈਕਟਲੀ ਹੋਇਆ ਕਿ ਇੰਨਾ ਜ਼ਰੂਰ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਬੱਚਾ ਬੁੱਢਾ ਸੀ, ਇੱਥੇ ਨਹੀਂ ਹੋ ਸਕਦਾ ਸੀਗਾ, ਉਦੋਂ ਆਪਰੇਸ਼ਨ ਦੀ ਲੋੜ ਪੈ ਸਕਦੀ, ਇਸ ਕਰਕੇ ਫਰੀਦਕੋਟ ਰੈਫਰ ਕੀਤਾ ਸੀਗਾ। ਹਰਦੇਵ ਸਿੰਘ, ਜਿੱਥੇ ਤੱਕ ਜਾਣਕਾਰੀ ਸਾਹਮਣੇ ਆਈ ਹੈ 45 ਕਰੋੜ ਦੀ ਲਾਗਤ ਨਾਲ ਇਹ ਸਿਵਲ ਹਸਪਤਾਲ ਜਿਹੜਾ ਹੈ ਉਹ ਬਣਾਇਆ ਗਿਆ, ਅਤੇ ਇੱਥੇ ਇੱਕ ਡਾਕਟਰ ਵੀ ਅਜਿਹਾ ਮੌਜੂਦ ਨਹੀਂ ਹੈ ਜਿਹੜਾ ਕਿ ਅਜਿਹੇ ਪੇਸ਼ੈਂਟਸ ਨੂੰ ਦੇਖ ਸਕੇ। ਔਰ ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਅਜੇ ਪਤਾ ਕਰਕੇ ਦੱਸਿਆ ਜਾਵੇਗਾ, ਪਰ ਇੱਕ ਦਿਨ ਬੀਤ ਚੁੱਕਿਆ, ਪੂਰਾ ਇਸ ਮਾਮਲੇ ਨੂੰ ਲੈ ਕੇ ਗੰਭੀਰ ਹੋਣਾ ਚਾਹੀਦਾ ਸ਼ਾਇਦ, ਕਿਉਂਕਿ ਉਹ ਗਰੀਬ ਪਰਿਵਾਰ ਹੈ, ਖਾਸ ਤੌਰ 'ਤੇ ਸਿਵਲ ਹਸਪਤਾਲ ਗਰੀਬਾਂ ਦੇ ਲਈ ਬਣਾਇਆ ਗਿਆ। ਅੱਜ ਐਂਬੂਲੈਂਸ ਗੱਲ ਕੋਸ਼ਿਸ਼ ਕੀਤੀ ਕਿ ਉਹ ਅੱਜ ਕੇ ਪੇਸ਼ੈਂਟ ਲੈਣ ਗਏ ਹੈਗੇ ਨੇ, ਐਗਜੈਕਟਲੀ ਸਾਹਮਣੇ ਆਉਣਗੇ, ਉਹ ਕਹਿੰਦੇ ਸਾਡੇ ਕੋਲ ਰਿਕਾਰਡਿੰਗ ਹੈਗੀ ਪੇਸ਼ੈਂਟ ਨੇ ਕੀ ਗੱਲ ਹੈਗੀ ਆ, ਉਹ ਐਗਜੈਕਟਲੀ ਲੈ ਕੇ ਫਿਰ ਮੈਂ ਗੱਲ ਕਰ ਸਕਦਾ ਹੈਗਾ, ਪੇਸ਼ੈਂਟ ਲੈ ਗਿਆ ਸਵੇਰ ਦੀ ਗੱਲ ਉਹਨਾਂ ਹੋ ਰਹੀ ਆ, ਇਹ ਤੋਂ ਪੇਸ਼ੈਂਟ ਟ੍ਰਾਂਸਫਰ ਕਰ ਰਹੇ ਹੈਗੇ। ਦੂਜੀ ਗੱਲ ਇਹ ਹੈਗੀ ਮੈਡਮ, ਸਾਡੇ ਕੋਲ ਗਾਇਨੀਕੋਲੋਜਿਸਟ ਲਈ ਡਾਕਟਰ ਹੈ ਕੋਈ ਨਹੀਂ, ਨਾ ਇੱਥੇ ਵੀ ਨਹੀਂ ਹੈਗਾ, ਫਾਜ਼ਿਲਕਾ ਵੀ ਨਹੀਂ ਹੈਗਾ ਸਾਡੇ ਕੋਲ ਲਈ ਡਾਕਟਰ ਜੇ ਕੋਈ ਪੇਸ਼ੈਂਟ ਕਰ ਸਕਦੇ, ਇਸ ਕਰਕੇ ਸਾਨੂੰ ਪੇਸ਼ੈਂਟ ਫਰੀਦਕੋਟ ਰੈਫਰ ਕਰਨੇ ਪੈਂਦੇ ਹੈਗੇ ਜੀ। ਠੀਕ ਹੈ, ਤੁਹਾਡੇ ਕੋਲ ਡਾਕਟਰਸ ਨਹੀਂ ਹੈ ਮੌਜੂਦ, ਸੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੁੜਨ ਦੇ ਲਈ ਸਾਡੇ ਨਾਲ। ਸੋ ਸਾਫ਼ ਤੌਰ 'ਤੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਸਹਿਮਤ ਸਾਹਿਬ ਦਾ, ਉਹਨਾਂ ਦਾ ਕਹਿਣਾ ਕਿ ਨਾ ਹੀ ਜਲਾਲਾਬਾਦ ਦੇ ਵਿੱਚ ਅਤੇ ਨਾ ਹੀ ਫਾਜ਼ਿਲਕਾ ਦੇ ਵਿੱਚ ਕੋਈ ਲੇਡੀ ਡਾਕਟਰ ਮੌਜੂਦ ਨਹੀਂ ਹੈ ਜੋ ਕਿ ਅਜਿਹੇ ਪੇਸ਼ੈਂਟਸ ਨੂੰ ਦੇਖ ਸਕਦੀ ਹੋਏ। ਵਾਕਈ ਪ੍ਰਸ਼ਾਸਨ ਜਿਹੜਾ, ਸਿਹਤ ਪ੍ਰਸ਼ਾਸਨ, ਇਸ ਦੇ ਵੱਡੇ ਸਵਾਲ ਉੱਠਣੇ ਲਾਜ਼ਮੀ ਨੇ, ਜਿੱਥੇ ਹਰ ਪਾਸਿਓਂ ਸਰਕਾਰ ਘਿਰਦੀ ਨਜ਼ਰ ਆ ਰਹੀ। ਜੇਕਰ ਅਧਿਆਪਕਾਂ ਦੀ ਗੱਲ ਕਰੀਏ ਜੇ, ਜੇਕਰ ਹੋਰ ਕਿਸੇ ਵਿਭਾਗ ਦੀ ਗੱਲ ਕਰੀਏ, ਧਰਨੇ 'ਤੇ ਬੈਠੇ ਨੇ, ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ, ਅਤੇ ਉੱਥੇ ਦੂਸਰੇ ਪਾਸੇ ਸਿਹਤ ਵਿਭਾਗ ਦੇ ਕੀ ਕੁਝ ਹਾਲਾਤ ਨੇ ਉਹ ਸਭ ਨੂੰ ਨਜ਼ਰ ਆ ਰਿਹਾ। ਸਾਡੇ ਨਾਲ ਅਰਵਿੰਦਰ ਪਾਤਰੇਜਾ ਪੱਤਰਕਾਰ ਮੌਜੂਦ ਨੇ ਜੀ। ਅਰਵਿੰਦਰ, ਹੁਣੇ ਦੇ ਵਿੱਚ ਹਲੇ ਹਰਦੇਵ ਸਿੰਘ ਹੋਰਾਂ ਨੇ ਗੱਲ ਕੀਤੀ ਐਸ ਐਮ ਓ ਸਾਹਿਬ, ਉਹਨਾਂ ਦਾ ਸਾਫ਼ ਤੌਰ 'ਤੇ ਕਹਿਣਾ ਕਿ ਕੋਈ ਅਜਿਹੀ ਲੇਡੀ ਡਾਕਟਰ ਨਹੀਂ, ਗਾਇਨੀ ਨਹੀਂ, ਕਿ ਜਿਹੜੀ ਲੇਡੀਜ਼ ਨੂੰ ਦੇਖ ਸਕੇ, ਜਿਹੜੀ ਗਰਭਵਤੀ ਔਰਤਾਂ ਦਾ ਇਲਾਜ ਕਰ ਸਕੇ। ਜੇਕਰ ਗੱਲ ਕੀਤੀ ਜਾਵੇ ਇੱਥੋਂ ਜਲਾਲਾਬਾਦ ਦੀ, ਤਾਂ ਜਲਾਲਾਬਾਦ ਸਿਵਲ ਹੋਸਪਿਟਲ ਦੇ ਵਿੱਚ ਜਿਹੜਾ ਗਾਇਨੀ ਦੇ ਡਾਕਟਰ ਅਵੇਲੇਬਲ ਇਸ ਟਾਈਮ ਜਿਹੜੇ ਉਹ ਹੈ ਨੀਗੇ। ਇੱਕ ਹੋਰ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਲਾਲਾਬਾਦ ਦੇ ਵਿੱਚ ਇੱਕ ਜਿਹੜਾ ਕਿ ਨੈਕਸਿਸ ਚੱਲ ਰਿਹਾ, ਜਿਸ ਦੇ ਤਹਿਤ ਕਿ ਜੋ ਪੇਸ਼ੈਂਟ ਇੱਥੇ ਸਿਵਲ ਹੋਸਪਿਟਲ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਇੱਕ ਸਾਜਿਸ਼ ਦੇ ਤਹਿਤ ਜਿਹੜਾ ਕਿ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਿਹੜਾ ਕੀ ਹੈ ਲਿਜਾਇਆ ਜਾਂਦਾ, ਜਿੱਥੇ ਕਿ ਭਾਰੀ ਭਰਕਮ ਜਿਹੜੀ ਹੈ ਉਹਨਾਂ ਤੋਂ ਪੈਸੇ ਵਸੂਲ ਕੀਤੇ ਜਾਂਦੇ ਹਨ, ਖਾਸ ਕਰਕੇ ਜਿਹੜੇ ਡਿਲੀਵਰੀ ਦੇ ਕੇਸ ਹੁੰਦੇ ਨੇ ਉਹਨਾਂ ਦੇ ਵਿੱਚ, ਕਿਉਂਕਿ ਪਿਛਲੇ ਦਿਨੀ ਇੱਕ ਜਿਹੜਾ ਖੁਲਾਸਾ ਵੀ ਹੋਇਆ ਸੀ, FIR ਵੀ ਦਰਜ ਹੋਈ ਸੀ, ਉਸਦੇ ਵਿੱਚ ਵੀ ਇਸੇ ਹੋਸਪਿਟਲ ਦੀ ਇੱਕ ਜਿਹੜੀ ਆਸ਼ਾ ਵਰਕਰ ਹੈ ਉਹ ਵਿੱਚ ਲਿਪਤ ਪਾਈ ਗਈ ਸੀਗੀ, ਜਿਹਦੇ ਵਿੱਚ ਕਿ ਉਹ ਇਸ ਤਰ੍ਹਾਂ ਨਾਲ ਪੇਸ਼ੈਂਟਾਂ ਦਾ ਜਿਹੜਾ ਕਿ ਸ਼ੋਸ਼ਣ ਕਰਦੇ ਸਨ। ਪਰ ਇਹ ਜੇਕਰ ਗੱਲ ਕੀਤੀ ਜਾਵੇ
ਤਾਂ ਕਈ ਵਾਰ ਜਿਹੜਾ ਸਿਹਤ ਮੰਤਰੀ ਪ੍ਰੀਤ ਸਿੱਧੂ ਨਾਲ ਵੀ ਇਸ ਮਾਮਲੇ 'ਤੇ ਜਿਹੜੀ ਗੱਲਬਾਤ ਹੋ ਚੁੱਕੀ ਆ ਉਹ ਖੁਦ ਜਿਹੜਾ ਕਿ ਮੰਨਦੇ ਆ ਕਿ ਇੱਥੇ ਡਾਕਟਰਾਂ ਦੀ ਘਾਟ ਹੈ, ਉਹਨਾਂ ਨੇ ਇਸ ਮਾਮਲੇ 'ਤੇ ਜਿਹੜੀ ਬੇਵਸੀ ਵੀ ਆਪਦੀ ਜ਼ਾਹਿਰ ਕੀਤੀ ਸੀ ਕਿ ਉਹ ਇਸ ਹੋਸਪਿਟਲ ਦੇ ਵਿੱਚ ਡਬਲ ਜਿਹੜੀ ਹੈ ਸੈਲਰੀ ਦੇਣ ਨੂੰ ਵੀ ਤਿਆਰ ਹਨ, ਪਰ ਇੱਥੇ ਜਿਹੜਾ ਕਿ ਡਾਕਟਰ ਨਹੀਂ ਆਉਂਦੇ, ਉਹਦੀ ਵਜ੍ਹਾ ਜਿਹੜੀ ਹੈ ਉਹ ਉਹਨਾਂ ਨੇ ਇਹ ਦੱਸੀ ਕਿ ਇਹ ਬਾਰਡਰ ਏਰੀਆ ਔਰ ਪਛੜਿਆ ਏਰੀਆ, ਇਸ ਦੇ ਕਾਰਨ ਜਿਹੜੇ ਡਾਕਟਰ ਹੈ ਇੱਥੇ ਆਉਣਾ ਜਿਹੜਾ ਪਸੰਦ ਨਹੀਂ ਕਰਦੇ, ਤਾਂ ਅਸੀਂ ਕਹਾਂਗੇ ਕਿ ਇਹ ਇਲਾਕੇ ਦੀ ਜਿਹੜੀ ਹੈ ਉਹ ਬਦਨਸੀਬੀ ਹੈ ਕਿ ਐਡਾ ਵੱਡਾ ਇੱਕ ਹੋਸਪਿਟਲ ਜਿਹੜਾ ਕੀ ਹੈ ਸਰਕਾਰਾਂ ਦੇ ਵੱਲੋਂ ਤਿਆਰ ਕਰ ਦਿੱਤਾ ਜਾਂਦਾ, ਪਰ ਵਿਵਸਥਾ ਦੇ ਨਾਂ 'ਤੇ ਜਿਹੜੇ ਹੈ ਇੱਥੇ ਡਾਕਟਰ ਹੀ ਮੁਹੱਈਆ ਨਹੀਂ ਹੁੰਦੇ, ਤਾਂ ਇਹੋ ਜਿਹੇ ਦੇ ਵਿੱਚ ਜਲਾਲਾਬਾਦ ਹਲਕੇ ਦੇ ਨਾਲ ਜਿਹੜੇ ਜੁੜਦੇ ਗੁਰੂ ਸਾਹਿਬ ਹਲਕਾ ਹੈਗਾ ਉੱਥੋਂ ਦੇ ਵੀ ਜਿਹੜੇ ਲੋਕ ਹਨ, ਕਈ ਪਿੰਡ ਹਨ ਜਿਹੜੇ ਕਿ ਇਸ ਹੋਸਪਿਟਲ 'ਤੇ ਨਿਰਭਰ ਹਨ, ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਇਨ ਆਲੇ ਦੁਆਲੇ ਦੇ ਜਿਹੜੇ ਪੇਸ਼ੈਂਟ ਹਨ ਉਹ ਜਿਹੜੇ ਇਸ ਹੋਸਪਿਟਲ ਦੀ ਬਜਾਏ ਜਿਹੜਾ ਕਿ ਰੱਬ ਆਸਰੇ ਹਨ। ਇਹ ਹੋਸਪਿਟਲ ਸਿਰਫ ਇੱਕ ਨਾਮ ਦਾ ਹੋਸਪਿਟਲ ਹੈ, ਅਤੇ ਜੇਕਰ ਗੱਲ ਕੀਤੀ ਜਾਵੇ ਦੂਸਰੇ ਲਫ਼ਜ਼ਾਂ ਦੇ ਵਿੱਚ ਇਸ ਹੋਸਪਿਟਲ ਨੂੰ ਰੈਫਰ ਹਸਪਤਾਲ ਵੀ ਕਿਹਾ ਜਾਂਦਾ ਹੈ। ਜੀ, ਰੈਫਰ ਹਸਪਤਾਲ, ਯਾਨੀ ਕਿ ਇੱਥੋਂ ਸਾਰੇ ਪੇਸ਼ੈਂਟਸ ਮਰੀਜ਼ ਜਿਹੜੇ ਨੇ ਉਹਨਾਂ ਨੂੰ ਰੈਫਰ ਕੀਤਾ ਜਾਂਦਾ। ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਸਾਡੇ ਨਾਲ ਜੁੜਨ ਲਈ ਅਤੇ ਸਾਰੀ ਗੱਲਬਾਤ ਕਰਨ ਦੇ ਲਈ। ਸੋ ਵੱਡਾ ਖੁਲਾਸਾ ਜਿਹੜਾ ਹੈ ਸਾਫ਼ ਤੌਰ 'ਤੇ ਇਸ ਸਮੇਂ ਹੋਇਆ। ਫਾਜ਼ਿਲਕਾ ਜਲਾਲਾਬਾਦ ਦੀ ਗੱਲ ਕਰੀਏ, ਸਰਹੱਦੀ ਇਲਾਕਾ ਹੋਣ ਦੇ ਚੱਲਦੇ ਉੱਥੇ ਕੋਈ ਡਾਕਟਰ ਮੌਜੂਦ ਨਹੀਂ ਹੈ। ਵੱਡੀ ਖਬਰ ਦਾ ਜ਼ਿਕਰ ਕਰਾਂਗੇ ਇਸ ਵੇਲੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਿਹਤ ਮੰਤਰੀ ਨੇ ਗੱਲ ਕਰਨ ਤੋਂ ਮਨ੍ਹਾ ਕਰ ਦਿੱਤਾ। ਇਸ ਸਮੇਂ ਦੀ ਵੱਡੀ ਖਬਰ, ਸਿਹਤ ਵਿਭਾਗ ਸਵਾਲਾਂ ਦੇ ਘੇਰੇ ਵਿੱਚ। ਸਿਹਤ ਮੰਤਰੀ ਨੇ ਗੱਲ ਕਰਨ ਤੋਂ ਮਨ੍ਹਾ ਕਰ ਦਿੱਤਾ। ਜਦੋਂ ਉਹਨਾਂ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਗੱਲ ਕਰਨ ਤੋਂ, ਕਿਉਂਕਿ ਜਵਾਬ ਜਿਹੜਾ ਉਹ ਦੇਣਾ ਪਏਗਾ। ਜਿਸ ਤਰੀਕੇ ਦੇ ਨਾਲ ਮਰੀਜ਼ ਰੁੜ ਰਹੇ ਨੇ, ਜਿਸ ਤਰੀਕੇ ਦੇ ਨਾਲ ਗਰੀਬ ਪਰਿਵਾਰਾਂ ਦਾ ਸ਼ੋਸ਼ਣ ਹੋ ਰਿਹਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਕਿਉਂਕਿ 45 ਕਰੋੜ ਦੀ ਲਾਗਤ ਦੇ ਨਾਲ ਇਹ ਹਸਪਤਾਲ ਤਿਆਰ ਕਰਵਾਇਆ ਗਿਆ, ਜਿਸ ਤੋਂ ਬਾਅਦ ਜਦੋਂ ਮਰੀਜ਼ ਗਰੀਬ ਪਰਿਵਾਰਾਂ ਦੇ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਵਿਵਹਾਰ ਹੁੰਦਾ ਕਿ ਉਹਨਾਂ ਨੂੰ ਇੱਕ ਐਂਬੂਲੈਂਸ ਤੱਕ ਮੁਹੱਈਆ ਨਹੀਂ ਕਰਾਈ ਜਾਂਦੀ। ਵੱਡੇ ਸਵਾਲ ਖੜੇ ਹੋ ਰਹੇ ਨੇ ਸਿਹਤ ਵਿਭਾਗ 'ਤੇ, ਪਰ ਸਿਹਤ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਗੱਲਬਾਤ ਕਰਨ ਤੋਂ। ਬ੍ਰੇਕ ਲਵਾਂਗੇ ਛੋਟਾ ਜਿਹਾ, ਜਲਦੀ ਵਾਪਸ ਆਵਾਂਗੇ।